देश प्रदेश नाल जुड़े हुए सारे दर्शकों का स्वागत। पंजाब दे विच बैठे ने, पंजाब तो बाहर बैठे ने, खास तौर पर कैनेडा वाले बच्चे जिहड़े इस वक्त जाने दे चाहवान ने, उन्होंने इस शो जिहड़ा हैगा अज लेके आए हैं। मुद्दे काफ़ी होणगे, तुसीं साडे नाल लगातार जुड़े रहना, तुहाडे लई ऑप्शन हैगे कि तुसीं कोई अपना सवाल साडे तक भेजना चाहुंदे हो, देश प्रदेश लाइव दे फेसबुक उत्ते भेज सकदे हो, अपनी कोई असैसमेंट करवाना चाहुंदे हो, साडे एक्सपर्ट्स दे नाल कोई गलबात करनी चाहुंदे हो, उन्हां दे नंबर फ्लैश किए जा रहे हैं। रैफल एजुसिटी तो अज फिर मेरे नाल इक वारी स्वर्ण संधू जी, जो कि कैनेडा संबंधी काफ़ी सारियां टैक्नीकल गल्लां सैप्टेंबर जनवरी और रिजेक्ट हुए बच्चों लिए जी है भरपूर जानकारी लेके आए। सो सर स्वागत है, बहुत बहुत सत श्रीकाल जी सारू। शुरुआत इतों करनी चाहूँगा, अज की डेट के सब तो पहला बच्चा कन्फ्यूज यही हो जाता कि सिलेक्ट जो है कंट्री कर लेंदा कि मैं कैनेडा जाना। अचक यूनिवर्सिटीज बहुत आ रही ने पंजाब के, बहुत वीड्डी मार्केट जी है उन्होंने पकड़ी हुई है, बहुत बड़े सैमीनार्स भी हो रहे हैं। बच्चा यह सोचता है कि एक साल की पढ़ाई ना या दो साल की पढ़ाई ना की फर्क पै जाना, हूँ मैं यूनिवर्सिटी चले जावा जा मैं डिग्री कर ला, वो को मतलब एक कन्फ्यूजन पैदा होगी कि कॉलेज और यूनिवर्सिटी। अब तो दो साल पहला होंगे कि कला कॉलेज ही जाना, मोटिव होंगे सा पी आर लेना, अच्छ थोड़ा जहा बच्चा अवेयर होया कि नहीं यूनिवर्सिटी की या एजुकेशन की जी वैल्यू हैगी। सो तुहाडे मुताबिक की हैगा यूनिवर्सिटी और कॉलेजस? सब तो भाजी सॉरी एक मिनट लिए थोड़ा मैं दर्शकों का एक्चुअली धन्यवाद करना चाहता सी। सब तो पहला तो थोड़ा बहुत बहुत धन्यवाद है जी, तुसी मेरे शो नू इन्ना पसंद करते हो, बहुत चंगा लगता जी जदों तुसी फोन करके बोलते हो या आके कहने हो कि साडा शो बहुत पसंद आता। इस तो भी होर ज़्यादा चंगा उदों लगता जो तुसी कहने हो सारे शो देखते हो उहदे विचों थोड़ा शो चंगा लगता। सो मन नू बड़ी खुशी हुंदी है जी। परपज़ दर्शको पहला भी थोड़ा दस्या कि परपज़ ना कोई डिफरेंट लैके आए थे जी, पैसा कमाना साड़ी कंपनी का परपज़ नहीं सीगा। मैं दसदा जी कंपनीज़ की मेरी सोच की है जी, मेरी धारणा की आ, मतलब मेरे अंदर तो किदां दी आ, की निकलता आ, मैं क्यों निकलता आ, उहदा रीज़न मैं थोड़ा दस दिना जी। मेरी सोच यह हैगी है जी कि जदों मतलब कंपनी की चीज़ आ मेरे लिए, मेरी कंपनी रैफल एजुसिटी की अहमियत रखती है या मेरी नज़रों के रैफल एजुसिटी की आ, मैं उन्हों की सोचता, मैं थोनों ये दस दिना जी कि मैं की सोचता कि जदों बच्चा माँ के पेट च हुंदा ना जी, माँ के गर्भ के हुंदा, उन्हों उदी रोजी रोटी उन्हों खाना कहिंदे परमात्मा दिंदा जी, ठीक है। फिर जो बाहर आउंदा जी बच्चा जन्म लैंदा, उस तो बाद उन्हों खाना उदी केयर टेक केयर उन्हों खाना उदी माँ दिंदी है जी, ते जो बच्चा वड्डा हो जाता है जी उन्हों खाना उदा काम दिंदा है जी। मतलब हुण अगर मेरे लिए ये हैगा जी, मेरी धारणा ये आ कि रब माँ ते काम साडा वर्क जिहड़ा भी करदे आ। मैं मेरे याद आ गए वो दिन सुन साहब जदों प्लस टू मैं करदा हुंदा सी अपने शहर बस सरकारी बस जाने हुंदा सी, तां बस की पहली सीट के बिल्कुल उपर लिखा हुंदा सी काम ही पूजा है। हाँ जी ठीक है, तो पूजा काम नहीं है, ये भी चीज़ बड़ी खूबसूरत लिखी हुई सी कि काम पूजा है पर पूजा कम नहीं है, कि हर टाइम तुसी आराधना ही करी जाओ, हर टाइम है ना तुसी भक्ति करी जाओ, वो कम नहीं है, पर कम जी है वो तुहाडी एक पूजा वर्गा काम है। सो कम एक परमात्मा दे नाल बिल्कुल मेल है, तुसी सही कहा है। हाँ जी, सो जदों जी परमात्मा ते मां ते थोड़ा कम थोड़ी कंपनी इको ही ने जी, फिर मैनू नहीं पता जी किन्ने हद तक असी गिरे हुन्ने आ जदों के असी आपदी कंपनी जिहड़ी कि साडी मां समान आ उहदे नाल गलत करदे आ। दर्शको रैफल्स एजुसिटी मेरे लई तां मेरी मां दे समान आ जी, मतलब मैं इहनू अपनी मदर दे समान समझदा। मेरा तरीका यह है कि अगर किसी ने आके मेरी कंपनी नू गलत बोलिया, समझ लो मेरी मां नू गलत बोलिया, मैं डिफरेंट हाँ जी, मैं तो अलग हाँ, आई मेरी सोच आ, मैं आई सोच के काम शुरू किया सीगा जी, मतलब सारे नाल अलग सोचते हैं जी, सारे नाल अलग काम करते हैं। सो कंपनी नू अपने सिर ते रखे हुआ जी, लोगों ने कंपनी नू रखैल बनाया हुंदा, असी अपनी कंपनी नू अपनी मां बनाया हुआ आ, क्योंकि वह सोचते हैं भी ये जिन्ना मर्जी गलत काम करो, कहिंदे साडी कंपनी आ मेरी कंपनी, मैं जो मर्जी करा, मेरा ये हक आ, मेरा अधिकार आ, मैं जो मर्जी गलत काम करा, ये गलत काम करांगे कोई गल नहीं, बदनाम होगी तो नवा नाम रख लांगे, लोगों ने तो पहले कर देने चल रहा मार्केट रखी हो, तीन तीन नाम रखे हुए ने। मेरे तो नहीं हुंदा जी भी अगर थोड़ी मां खराब गलत आ तो तुसी मां नू कहोगे भी असी बदल के नवी मां लेवांगे, मतलब सेम। दर्शको यकीन करियो दिल तो मैं ये तुहानू दसना चाहुंदा कि मेरे लिए मेरा काम आ पूजा आ, मेरे लिए मेरी कंपनी मेरी वर्शिप आ, मेरी मदर दे समान आ। सो ये कुछ भी असी गलत नहीं करना चाहते जी, तो जे पैसा ही कमाना हुंदा ना जी फिर कैनेडा बहुत वधिया सी, उत्थे अद्धा घंटा किसी नू मिलन दी फीस भी $500 मिलती है जी, जिहड़ी कि इत्थे पता नहीं किन्नियां ठगियां मार के अगर जिन्ना पैसा कमाना उन्ना असी उत्थे एक दिन च भी कमा सकते हैं। जदों कैनेडा तो इत्थे आए सीगे
पर एक धारणा मैं बदलनी चाहता सीगा एक अपने संधू भाजी दर्शकों की धारणा असी रैफल जैडूसिटी के जरिए वह बदलनी चाहते हैं जिदे यह कहा जाता है जी भी जी जे किसी जिन्हों करंट लग जाए जा जिन्हू एजेंट लग जाए भी वह बंदा बचता नहीं एजेंट दे करंट दा झटका माड़ा झटका माड़ा सो इस धारणा सी जी एजेंट और करंट वाली असी बदलनी चाहते हैं जी असी साडी रैफल फैमिली दे नाल असी यह धारणा बदलनी चाहते हैं कि नहीं सारे यहोजे नहीं होंगे उसलिए थोड़ा दर्शको बहुत ही ज़्यादा सहयोग की जरूरत आ बिकॉज देखो जदों ठगी वजदी आ तो एक बंदे का कसूर नहीं होंगे क्योंकि ताड़ी एक हाथ नाल नहीं जे वजदी अपना दोनों का कसूर आ इसलिए असी ये एक भूमिका निभा रहे हैं जी कि कोई चंगा काम किया जाए सो यह संदेश हैगा दर्शको साडे वल्लों कि जिहड़े काम आपां तुहानूं कहिंदे आ ना करियो वह ना करिया करो और मन लिया करो बार बार हुण सैमीनार्स ते जाने आ इन्ने लोग आउंदे आ जी हुण आप साडा इन्ने पैसे खराब कर ले एहदे विच हुण इक पहलां वी आपां गल कीती सी सानूं सब जिक्र कीता सीगा आप याद होवे दो क महीने पहलां कि नैनी वाला काम चलूगा वह हुण उहदियां एड्स आउण लग गईआं जी होर किन्नियां सारे इहो जिहे काम जिहड़े वी ने नहीं करने जिहड़े तुहानूं बार बार कहिंदे ने उह ना कीते जाण सो सवाल सीगा जी साडा मेन यूनिवर्सिटी और कॉलेज वाला आवांगे इक चीज़ जिहड़ी तुसीं कही मेरे नाल थोड़ी एड ऑन करनी चाहूंगा कि जदों तुसीं अप्लाई करदे हो ਤਾਂ ਆਪਣੇ ਦੋਸਤ ਮਿੱਤਰ ਰੈਲੇਟਿਵਸ ਕਿਸੇ ਚੈਨਲ ਦਾ ਬੰਦਾ ਆ ਗਿਆ ਕੋਈ ਚਾਰ ਪੰਜ ਐਕਸਪਰਟਸ ਹੋ ਗਏ ਸਾਡੇ ਰਿਸ਼ਤੇਦਾਰ ਹੋ ਗਏ ਉਹਨਾਂ ਨੂੰ ਪੁੱਛ ਕੇ ਗਿੱਛ ਕੇ ਨਾਲ ਲਿਜਾ ਕੇ ਫਿਰ ਵਿਦੇਸ਼ ਦੀ ਗੱਲ ਕਰਿਆ ਕਰੋ ਵਿਦੇਸ਼ ਜਾਣ ਦੀ ਗੱਲ ਜਿਹੜੀ ਪੰਜਾਬ 'ਚ ਮੈਂ ਸਰਵੇ ਕੀਤਾ ਜੀ ਪਰਸਨਲ ਤੌਰ 'ਤੇ ਜਦੋਂ ਅਸੀਂ ਕਿਸੇ ਏਜੰਟ ਕੋਲ ਜਾਣਾ ਦੱਸਦੇ ਨਹੀਂ ਘਰਦਿਆਂ ਨੂੰ ਸਵੇਰੇ 7 ਵਜੇ ਜਾਂ ਤਾਂ ਸਵਖਤੇ ਸੂਰਜ ਚੜ੍ਹਨ ਤੋਂ ਪਹਿਲਾਂ ਨਿਕਲ ਜਾਂਗੇ ਜੇ ਸਿਆਲ ਆਉਂਦਾ ਧੁੰਦ ਦੇ ਵਿੱਚ ਚੋਰੀ ਚੋਰੀ ਨਿਕਲ ਜਾਣਾ ਕਿ ਬੱਚੇ ਦਾ ਪਤਾ ਨਾ ਲੱਗ ਜਾਏ ਕਿ ਮੇਰਾ ਬੱਚਾ ਆਸਟ੍ਰੇਲੀਆ ਨਿਊਜ਼ੀਲੈਂਡ ਕੈਨੇਡਾ ਚੱਲਿਆ ਜਦੋਂ ਵੀਜ਼ਾ ਨਹੀਂ ਲੱਗਦਾ ਫਿਰ ਅਸੀਂ ਰਿਸ਼ਤੇਦਾਰਾਂ ਨੂੰ ਲੈ ਕੇ ਜਾਂਦੇ ਜੀ ਮੇਰੇ ਪੈਸੇ ਏਜੰਟ ਨੇ ਦੱਬ ਲਏ ਸੋ ਪਹਿਲਾਂ ਹੀ ਤੁਸੀਂ ਰਾਏ ਕਰੋ ਰਿਸ਼ਤੇਦਾਰੀਆਂ ਨੂੰ ਦੱਸੋ ਇਹ 'ਚ ਕੋਈ ਸੰਗ ਸ਼ਰਮ ਨਹੀਂ ਹੈ ਇਹ ਕੋਈ ਕਾਲਾ ਧੰਦਾ ਨਹੀਂ ਹੈ ਕਿ ਤੁਸੀਂ ਆਪਣਾ ਬੱਚਾ ਬਾਹਰ ਭੇਜਣ ਚੱਲੋ ਕੋਈ ਲੁਕੋ ਕੇ ਭੇਜਣਾ ਜੇ ਨਹੀਂ ਗਿਆ ਇਹ ਸੋਚਦੇ ਨੇ ਸਾਡੇ ਪੰਜਾਬ 'ਚ ਇੱਕ ਨਵੀਂ ਧਾਰਨਾ ਕਿ ਜੇ ਬੱਚਾ ਨਾ ਗਿਆ ਬੇਇੱਜ਼ਤੀ ਹੋ ਜੂਗੀ ਤੁਹਾਡੀ ਬੇਇੱਜ਼ਤੀ ਕਿਸ ਚੀਜ਼ ਦੀ ਹੈ ਵੀਜ਼ਾ ਦੇਣਾ ਐਮਬੈਸੀ ਨੇ ਨਹੀਂ ਬੱਚਾ ਗਿਆ ਹੋਰ ਕਾਰੋਬਾਰ ਲੱਗ ਜੂਗਾ ਇੱਕ ਦੇਸ਼ ਨਹੀਂ ਗਿਆ ਦੂਜੇ ਚਲੇ ਜਾਊਗਾ ਇਹਨੂੰ ਬੇਇੱਜ਼ਤੀ ਨਾ ਸਮਝਿਆ ਕਰੋ ਫਿਰ ਤੁਸੀਂ ਉਹ ਏਜੰਟ ਨਾਲ ਬੜੀਆਂ ਮਿੱਠੀਆਂ ਗੱਲਾਂ ਹੁੰਦੀਆਂ ਨੇ ਬਾਅਦ ਦੇ ਵਿੱਚ ਤੁਸੀਂ ਪਰਚੇ ਦਰਜ ਕਰਾਉਂਦੇ ਹੋ ਇੱਕ ਪੰਜਾਬੀ ਦੀ ਕਹਾਵਤ ਹੈਗੀ ਹੈ ਕਿ ਗਾਉਂਦਿਆਂ ਦੀਆਂ ਸਿੱਠਣੀਆਂ ਤੇ ਲੜਦਿਆਂ ਦੇ ਮਿਹਣੇ ਜਦੋਂ ਤੁਸੀਂ ਕਦੇ ਕਿਸੇ ਵਿਆਹ 'ਚ ਗਏ ਹੋਣੇ ਸੁਣੀਆਂ ਹੋਣੀਆਂ ਕਿ ਦੰਦੇ ਉਹਦੇ ਵਿੱਚ ਗਾਲਾਂ ਹੀ ਨੇ ਸਿੱਠਣੀਆਂ ਦੇ ਵਿੱਚ ਵੀ ਪਰ ਅਸੀਂ ਉਦੋਂ ਤਾੜੀਆਂ ਮਾਰਦੇ ਹੁੰਦੇ ਕਿ ਸਿੱਠਣੀਆਂ ਦੇ ਰਹੇ ਨੇ ਜਦੋਂ ਅਸੀਂ ਲੜਦੇ ਹਾਂ ਉਹ ਤਾਨੇ ਹੋ ਜਾਂਦੇ ਨੇ ਸੋ ਇਹੀ ਕੰਮ ਤੁਹਾਡਾ ਹੁੰਦਾ ਹੈਗਾ ਸੋ ਜਦੋਂ ਵੀ ਤੁਸੀਂ ਅਪਲਾਈ ਕਰਨਾ ਹੁੰਦਾ ਪਲੀਜ਼ ਢੋਲ ਵਜਾ ਕੇ ਕਰੋ ਪੁੱਛ ਗਿੱਛ ਕੇ ਕਰੋ 10 ਏਜੰਟਾਂ ਕੋਲ ਜਾਓ ਕਿਸੇ ਅਖਬਾਰ ਟੀਵੀ ਮੈਗਜ਼ੀਨ ਜਿੱਥੋਂ ਵੀ ਇਨਫੋਰਮੇਸ਼ਨ ਮਿਲਦੀ ਹੈ ਉਹਨਾਂ ਨੂੰ ਕਾਲ ਕਰੋ ਕਿ ਮੈਂ ਫਲਾਣੇ ਏਜੰਟਸ ਕੋਲ ਫਲਾਣੇ ਕੋਲ ਅਪਲਾਈ ਕਰਨ ਲੱਗਿਆ ਫਲਾਣਾ ਕਾਲਜ ਫਲਾਣਾ ਕੋਰਸ ਲੈਣ ਲੱਗਿਆ 10 ਏਜੰਟਾਂ ਨੂੰ ਪੁੱਛੋ ਚੁੱਪ ਕਰਕੇ ਅਪਲਾਈ ਨਾ ਕਰਿਆ ਕਰੋ ਉਹਦਾ ਬਹੁਤ ਵੱਡਾ ਨੁਕਸਾਨ ਹੁੰਦਾ ਜਿਸ ਨੂੰ ਸਭ ਕਰੀਅਰ ਨੂੰ ਤੁਸੀਂ ਗੱਲ ਕਰ ਰਹੇ ਸੀ ਸਹੀ ਹੈ ਦਰਸ਼ਕੋ ਕਹਿੰਦੇ ਨਾ ਵੀ ਪਿੰਡ ਦੇ ਭਾਗ ਤਾਂ ਪਿੰਡ ਦੇ ਘਰਿਆਂ ਤੋਂ ਹੀ ਪਤਾ ਚੱਲ ਜਾਂਦੇ ਆ ਸੋ ਉਹ ਤੁਹਾਨੂੰ ਜਦੋਂ ਏਜੰਟ ਤੇ ਵੜਦੇ ਹੋ ਕਿਸੇ ਦਫ਼ਤਰ ਦੇ ਵਿੱਚ ਜਾਂ ਕਿਸੇ ਏਜੰਟ ਕੋਲ ਜਾਂਦੇ ਹੋ ਨਾ ਤੁਹਾਨੂੰ ਉਹਦਾ ਪਤਾ ਹੀ ਲੱਗ ਜਾਂਦਾ ਹੋਣਾ ਵੜ ਕੇ ਉਹਦੇ ਦੇਖ ਕੇ ਉਹਦੇ ਤਾਮ ਝਾਮ ਜਾਂ ਕੰਮ ਕਾਰ ਉਹਦੀ ਗੱਲਬਾਤ ਦੇਖ ਕੇ ਪਤਾ ਚੱਲ ਜਾਂਦਾ ਕਿ ਇਹ ਕਿਹੜੇ ਇੱਕ ਲੈਵਲ ਦਾ ਹੈਗਾ ਬੰਦਾ ਜਾਂ ਕਿਹੜੇ ਲੈਵਲ ਦੀ ਬੈਠਾ ਇਹਦੀ ਇੰਨੀ ਨੌਲੇਜ ਕਿੰਨੀ ਆ ਇਹਦੀ ਅਕਲ ਕਿੰਨੀ ਆ ਇਹਦੀ ਬੈਕਗ੍ਰਾਉਂਡ ਕਿੰਨੀ ਆ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿੰਨੇ ਕੁ ਵੀ ਅੱਜ ਜਿਹੜਾ ਕੰਮ ਚੱਲ ਰਿਹਾ ਉਹ ਇਹ ਆ ਏਜੰਟਸ ਦਾ ਤੁਹਾਨੂੰ ਬਾਹਰ ਭੇਜਣਾ ਉਹਨਾਂ ਦਾ ਮੇਨ ਮਕਸਦ ਨਹੀਂ ਆ ਤੁਹਾਡੀ ਸਰਵਿਸ ਕਰਨਾ ਜਾਂ ਸੇਵਾ ਕਰਨਾ ਉਹਨਾਂ ਦਾ ਮੇਨ ਮਕਸਦ ਨਹੀਂ ਆ ਕਾਰ ਵੱਡੀ ਲੈਣਾ ਘਰ ਵੱਡਾ ਲੈਣਾ ਇੱਕ ਹਿਮਾਚਲ ਦੇ ਵਿੱਚ ਫਾਰਮ ਹਾਊਸ ਲੈਣਾ ਹੈ ਨਾ ਜੀ ਆਹ ਉਹਨਾਂ ਦੀਆਂ ਮਤਲਬ ਇੱਛਾਵਾਂ ਨੇ ਜੀ ਆਹ ਉਹਨਾਂ ਦੀ ਇੱਛਾ ਵਾ ਫਿਰ ਤੋਂ ਇੱਕ ਵਾਰ ਇਹੀ ਤੁਹਾਨੂੰ ਦੱਸਦੇ ਹਾਂ ਕਿ ਜੀ ਸਾਡੇ ਰੈਫਲਸ ਦੇ ਵਿੱਚ ਮਹਾਰਾਜ ਨੇ ਇੰਨੀ ਕੁ ਕਿਰਪਾ ਵਾ ਜੀ ਜਿਹੜਾ ਕੁਛ ਇਹ ਏਜੰਟਾਂ ਨੇ ਹੁਣ ਲੈਣਾ ਹੁੰਦਾ ਜਿਹੜਾ ਕੁਛ ਕਰਨਾ ਹੁੰਦਾ ਉਹ ਪਹਿਲਾਂ ਤੋਂ ਹੀ ਮਿਲਿਆ ਹੋਇਆ ਸੀਗਾ ਜੀ ਇਸ ਲਈ ਇਸ ਲਾਈਨ ਦੇ ਵਿੱਚ ਆ ਕੇ ਸਾਡਾ ਮਕਸਦ ਇਹ ਆ ਕਿ ਕੰਮ ਕਰੀਏ ਇੰਨਾ ਕੁ ਵਧੀਆ ਕੰਮ ਕਰੀਏ ਹੁਣ ਵੀ ਤੁਸੀਂ ਆ ਕੇ ਦੇਖੋ ਸਹੀ ਕੰਮ ਨਾਲ ਨਾ ਸੰਧੂ ਸਾਹਿਬ ਮਤਲਬ ਸਹੀ ਕੰਮ ਨਾਲ ਹੀ ਇੰਨਾ ਪੈਸਾ ਆਉਂਦਾ ਨਾ ਜੀ ਕਿ ਤੁਹਾਨੂੰ ਕੁਛ ਗਲਤ ਕਰਨ ਦੀ ਜ਼ਰੂਰਤ ਹੀ ਨਹੀਂ ਪੈਂਦੀ ਸੋ ਦਰਸ਼ਕੋ ਇਹ ਸੀਗਾ ਜੀ ਆਪਣਾ ਯੂਨੀਵਰਸਿਟੀ ਬੜੀਆਂ ਹੁਣ ਨਾ ਇਨਕੁਆਇਰੀਜ਼ ਆਉਣੀਆਂ ਹੋਣ ਲੱਗ ਗਈਆਂ ਜਿਵੇਂ 70% ਤੋਂ ਉੱਪਰ ਜਿਨ੍ਹਾਂ ਦੇ ਬੱਚਿਆਂ ਦੇ ਮਾਰਕਸ ਆ ਜਾਂਦੇ ਨੇ ਨਾ ਜੀ 70 ਤੋਂ ਉੱਪਰ ਆ ਜਾਂਦੇ ਨੇ ਮੰਨ ਲਓ 75, 80, 90 ਆ ਗਏ ਜੀ ਜੀ ਫਿਰ ਇੱਕ ਦਿਮਾਗ ਦੇ ਵਿੱਚ ਨਾ ਇੱਕ ਆ ਜਾਂਦਾ ਵਾ ਵੀ ਬੱਚਾ ਤੇ ਐਕਸਟਰਾ ਆਰਡੀਨਰੀ ਐਕਸੀਲੈਂਟ ਸਮਾਰਟ ਆ ਸਾਡਾ ਵੀ ਇਹ ਹੁਣ ਯੂਨੀਵਰਸਿਟੀ ਦੇ ਵਿੱਚ ਹੀ ਭੇਜਣਾ ਸੀ ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਆ ਦੇਖੋ ਕੈਨੇਡਾ ਦਾ ਤੇ ਪੰਜਾਬ ਦਾ ਸਿਸਟਮ ਥੋੜਾ ਜਿਹਾ ਟੋਟਲ ਡਿਫਰੈਂਟ ਆ ਉੱਥੇ ਮੈਂ ਤੁਹਾਨੂੰ ਦੱਸ ਦਿੰਦਾ ਕੋਈ ਗਲਤ ਨਹੀਂ ਆ ਯੂਨੀਵਰਸਿਟੀਜ਼ ਦੇ ਵਿੱਚ ਅਸੀਂ ਵੀ ਭੇਜਦੇ ਹਾਂ ਪਹਿਲਾਂ ਵੀ ਦੱਸਿਆ ਸੀ ਵੀ ਯੂਨੀਵਰਸਿਟੀ 'ਚ ਵੀ ਜਾਣਾ ਚਾਹੀਦਾ ਭੇਜਣਾ ਚਾਹੀਦਾ ਬਟ ਇੱਕ ਗੱਲ ਜ਼ਰੂਰ ਧਿਆਨ ਰੱਖਿਓ ਅਗਰ ਬੱਚਾ ਔਨ ਐਵਰੇਜ ਆ 75, 70, 80% ਆ ਕੁਛ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ ਯੂਨੀਵਰਸਿਟੀਜ਼ ਨੇ ਜੀ ਜਿਹੜੀਆਂ ਕੈਨੇਡਾ ਦੇ ਵਿੱਚ ਉਹ ਤੁਹਾਨੂੰ 4-4 ਸਾਲ ਦੀ ਸਟੱਡੀ ਆ
ਹੁਣ ਇੱਕ ਕਈ ਮਾਂ ਪਿਓ ਸਾਡੇ ਕੋਲ ਆਉਣਗੇ ਜੀ ਅਸੀਂ ਨਾ ਆਫਰ ਲੈਟਰ ਲਈ ਅਪਲਾਈ ਕਰਤਾ ਅਸੀਂ ਯੂਨੀਵਰਸਿਟੀ ਦੇ ਵਿੱਚ ਲੈਨੇ ਸਾਨੂੰ $10,000 ਦਾ ਸਕਾਲਰਸ਼ਿਪ ਮਿਲ ਰਹੀ ਹੈ ਜੀ $10,000-$15,000 ਦੀ ਕਈ ਤਾਂ ਜੈਨੂਅਨ ਦਿੰਦੀਆਂ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਯੂਨੀਵਰਸਿਟੀ ਆਫ ਵੈਸਟਰਨ ਓਨਟਾਰੀਓ ਉਹਨਾਂ ਦੀ ਤਾਂ ਫੀਸ ਹੀ ਇੰਨੀ ਕੁ ਜ਼ਿਆਦਾ ਜੈਨੂਅਨ ਆ ਕਿ ਜਿਵੇਂ $30,000 ਚਲੋ ਸਵਾਲ ਇਹੀ ਪੈਦਾ ਹੋ ਜਾਂਦਾ ਸੋ ਸਭ ਕਿ ਜਿਹੜੇ 70-75% ਨੰਬਰ ਆ ਗਏ ਜਾਂ 80 ਆ ਗਏ ਉਹ ਅਪਲਾਈ ਕਰੇਗਾ ਇਹਦੇ ਵਿੱਚ ਬੈਂਡ ਦੀ ਰਿਕੁਆਇਰਮੈਂਟ ਵੀ ਹੋਏਗੀ ਹਾਂਜੀ ਸੇਮ ਹੈ ਜੀ ਸਾਰੀਆਂ ਰਿਕੁਆਇਰਮੈਂਟ ਸੇਮ ਹੈ ਸੇਮ ਨੇ ਹੁਣ ਜਿਹੜਾ ਤੁਸੀਂ ਮੁੱਦਾ ਉਠਾਇਆ ਮੈਂ ਇਹਦੇ ਨਾਲ ਇੱਕ ਸਵਾਲ ਪੁੱਛਣਾ ਚਾਹੂੰਗਾ ਕਿ ਫੀਸ ਕਾਲਜ ਔਰ ਯੂਨੀਵਰਸਿਟੀ ਦਾ ਕਿੰਨਾ ਕੁ ਡਿਫਰੈਂਸ ਹੈ ਡਬਲ ਹੈ ਜੀ ਡਬਲ ਹੈ ਹਾਂਜੀ ਡਬਲ ਹੈਗੀ ਹੈ ਬਿਲਕੁਲ ਫੰਡ ਸਾਰਾ ਕੁਝ ਸੇਮ ਹੈ ਜੀ ਬਾਕੀ ਸਾਰਾ ਕੁਝ ਸੇਮ ਹੈਗਾ ਡਿਊਰੇਸ਼ਨਸ ਕਿੰਨੀ ਰਹੇਗੀ ਉਧਰ ਜੇ ਕੀ ਆ 2 ਸਾਲ ਦਾ ਕੋਰਸ ਹੈ 4 ਸਾਲ ਦੀ ਡਿਗਰੀ 4 ਸਾਲ ਹੈ ਜੇ ਡਿਗਰੀ ਕਰਦੇ ਤੇ 4 ਸਾਲ ਅਗਰ ਤੁਸੀਂ ਕੋਈ ਡਿਪਲੋਮਾ ਕਰਦੇ ਡਿਪਲੋਮੇ ਦਾ ਫਾਇਦਾ ਹੈ ਯੂਨੀਵਰਸਿਟੀ ਕਰਨ ਦਾ ਮੈਂ ਇਹ ਕਹਿਣਾ ਹਾਂਜੀ ਇਹ ਕਹਿਣਾ ਚਾਹ ਰਿਹਾ ਸੀ ਜੀ ਤੁਸੀਂ ਇਹ ਦੇਖ ਲਓ ਕਿ ਅਗਰ ਡਾਇਰੈਕਟ ਅਗਰ ਤੇ ਤੁਸੀਂ ਯੂਨੀਵਰਸਿਟੀ ਜਿਹੜੇ ਵੀ ਬੱਚੇ ਨੂੰ ਐਡਮਿਸ਼ਨ ਦਿਖਾਉਣਾ ਸਕਾਲਰਸ਼ਿਪ ਕਰਕੇ ਨਾ ਐਡਮਿਸ਼ਨ ਦਵਾਈ ਜਾਵੇ ਹੁਣ ਮੈਂ ਲਾਸਟ ਵਾਲੇ ਮੰਚ ਤੇ ਕਿਹਾ ਸੀਗਾ ਜੀ ਕਿ $10,000 ਦੀ ਸਕਾਲਰਸ਼ਿਪ ਹੈਗੀ ਆ ਬੱਚਿਆਂ ਨੂੰ ਫਿਰ ਉਹ ਇੰਨੇ ਸਾਰੇ ਪੇਰੈਂਟਸ ਆ ਗਏ ਕਿ ਜੀ ਸਾਨੂੰ ਵੀ ਦਵਾਓ $10,000 ਬਟ $10,000 ਦੀ ਸਕਾਲਰਸ਼ਿਪ ਦੇ ਕੇ ਵੀ ਫੀਸ ਜਿਹੜੀ ਬਾਕੀ ਬਚਦੀ ਆ ਉਹ $22,000 ਹੈ ਸਕਾਲਰਸ਼ਿਪ ਦੇ ਕੇ ਵੀ ਹੁਣ ਮੈਂ ਤਾਂ ਸਾਰਿਆਂ ਨੂੰ ਦੱਸ ਰਿਹਾ ਵੀ ਇਕੱਲੇ ਇਕੱਲੇ ਨੂੰ ਦੱਸਣਾ ਪੈਂਦਾ ਉਸ ਤੋਂ ਬਾਅਦ ਵੀ 12 ਲੱਖ ਰੁਪਇਆ ਫਿਰ ਹੋਗੀ 12 ਹਾਂਜੀ ਜਦੋਂ ਕਿ ਨਾਰਮਲ $11,000 ਆ ਅੱਧੀ ਕਾਲਜ ਦੀ ਫੀਸ $11,000-$12,000 ਆ ਸੋ ਇੰਨੀ ਜ਼ਿਆਦਾ ਫੀ ਫੇਰ ਕਹਿਣਗੇ ਨਹੀਂ ਇੰਨੀ ਤੇ ਨਹੀਂ ਪੇ ਕਰ ਸਕਦੇ ਜੇ ਸਕਾਲਰਸ਼ਿਪ ਨਹੀਂ ਮਿਲਦੀ ਟ੍ਰਿਪਲ ਫੀਸ ਪੇ ਕਰਨੀ ਪੈਂਦੀ ਟ੍ਰਿਪਲ ਫੀਸ ਪੇ ਕਰਨੀ ਟ੍ਰਿਪਲ ਸਕਾਲਰਸ਼ਿਪ ਤੋਂ ਬਾਅਦ ਵੀ ਜੀ ਸਕਾਲਰਸ਼ਿਪ ਵੀ ਅਮਰੀਕਾ ਔਰ ਕੈਨੇਡਾ ਦੀਆਂ ਕਈ ਯੂਨੀਵਰਸਿਟੀਆਂ ਨੇ ਜਿਨ੍ਹਾਂ ਨੇ ਸੇਲ ਵਾਲਾ ਕੰਮ ਕੀਤਾ ਹੋਇਆ ਵੀ 5000 ਦੀ ਚੀਜ਼ 10000 ਦਾ ਟੈਗ ਲਾ ਕੇ 7 ਦੀ ਵੇਚੋ ਕਿਸ ਬਿਨਾ ਤੇ ਸਕਾਲਰਸ਼ਿਪ ਮਿਲਦੀ ਹੈ ਕੁਝ ਨਹੀਂ ਉਹ ਕਈ ਤਰ੍ਹਾਂ ਦੀਆਂ ਸਕਾਲਰਸ਼ਿਪ ਉਹਨਾਂ ਨੇ ਬਣਾਈਆਂ ਹੁੰਦੀਆਂ ਇਹ ਆਊਟਸਟੈਂਡਿੰਗ ਪਰਫਾਰਮੈਂਸ ਸਕਾਲਰਸ਼ਿਪ ਹੈ ਜੀ ਜਿਹੜੇ 90% ਤੋਂ ਉੱਪਰ ਆ ਗਏ ਉਹਦੇ ਆ ਗਏ ਨੀਚੇ ਇੱਕ ਹੋਰ ਉਸ ਤੋਂ ਨੀਚੇ ਆ ਗਿਆ ਜੀ ਸਲੈਬ ਆ ਗਿਆ ਜੀ ਇਹ ਬ੍ਰਿਲੀਅੰਟ ਸਟੂਡੈਂਟ ਸਕਾਲਰਸ਼ਿਪ ਮਤਲਬ ਨਾਮ ਰੱਖਤੇ 3-4 ਯੂਨੀਵਰਸਿਟੀਆਂ ਨੇ ਲੈਣਾ ਹੀ 70% ਤੋਂ ਉੱਪਰ ਬੱਚੇ ਹੁੰਦੇ ਨੇ ਉਹਨਾਂ ਦੇ ਵਿੱਚ ਸਭ ਨੂੰ ਹੀ ਮਿਲਦੀ ਆ ਦਰਸ਼ਕੋ ਸਕਾਲਰਸ਼ਿਪ ਸਾਰੇ ਬੱਚਿਆਂ ਨੂੰ ਹੀ ਮਿਲਦੀ ਆ ਯੂਨੀਵਰਸਿਟੀ ਦੇ ਵਿੱਚ ਦੇਖੋ ਮੈਂ ਇਹ ਤੁਹਾਨੂੰ ਇਹ ਦੇਣਾ ਦੱਸਣਾ ਚਾਹੁੰਦਾ ਕਿ ਜਦੋਂ ਅਸੀਂ ਸਿੱਧਾ ਯੂਨੀਵਰਸਿਟੀ ਦੇ ਵਿੱਚ ਕਈ ਵਾਰ ਜਾਂਦੇ ਆ ਯੂਨੀਵਰਸਿਟੀ ਦੇ ਵਿੱਚ ਪੜਾਉਣ ਵਾਲੇ ਪ੍ਰੋਫੈਸਰਸ ਹੁੰਦੇ ਆ 200 ਤੋਂ 300 ਬੱਚਿਆਂ ਦੀ ਇੱਕ ਕਲਾਸ ਹੁੰਦੀ ਆ ਜਿਹਦੇ ਵਿੱਚ ਬੱਚੇ ਨੂੰ ਪੜਨਾ ਉਹਦੇ ਆਪਣੇ ਆਪ ਨੂੰ ਉਸ ਲੈਵਲ ਦੇ ਅਕੋਰਡਿੰਗ ਲੈ ਕੇ ਆਉਣਾ ਹਾਂ ਅਗਰ ਸਨਾਵਰ ਚ ਪੜੇ ਨੇ ਜਾਂ ਬਿਸ਼ਪ ਕਾਟਨ ਚ ਪੜੇ ਨੇ ਮੁੰਬਈ ਦਿੱਲੀ ਫਿਰ ਤਾਂ ਬੱਚੇ ਨੂੰ ਸਿੱਧਾ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਜਾਂ ਯੂਨੀਵਰਸਿਟੀ ਆਫ ਟੋਰਾਂਟੋ ਚ ਭੇਜ ਦਿਓ ਅਗਰ ਬੱਚੇ ਉਸ ਲੈਵਲ ਤੇ ਨਹੀਂ ਪੜੇ ਸਿੱਧਾ ਤੁਸੀਂ ਚੱਕ ਕੇ ਮੋਗੇ ਤੋਂ ਜਾਂ ਕੁਰੂਕਸ਼ੇਤਰਾ ਤੋਂ ਚੱਕ ਕੇ ਸਿੱਧਾ ਬੱਚੇ ਨੂੰ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਚ ਪਾਉਣਾ ਆ ਆ ਲਿਟਲ ਬਿਟ ਟਫ ਹੋ ਜਾਂਦਾ ਬੱਚਿਆਂ ਲਈ ਮੈਨੇਜ ਕਰਨਾ ਉੱਥੇ ਜਾ ਕੇ ਐਂਡ ਮੋਰ ਓਵਰ ਕੋਈ ਇਹੋ ਜਿਹੇ ਕਿੰਨੇ ਸਾਡੇ ਕੋਲ ਕਾਲਜਸ ਨੇ ਜਿਹੜੇ ਯੂਟੀਪੀ ਦਿੰਦੇ ਆ ਉਹਦਾ ਬੈਨੀਫਿਟ ਕੀ ਹੁੰਦਾ ਜੀ ਜਿਹੜਾ ਮੈਂ ਦੱਸਣੀ ਚਾਹੁੰਦਾ ਕਿ ਯੂਨੀਵਰਸਿਟੀ ਹੀ ਜਾਇਓ ਡਿਗਰੀ ਹੀ ਕਰਿਓ ਬਟ ਉਹਦਾ ਤਰੀਕਾ ਇੱਕ ਡਿਫਰੈਂਟ ਹੈਗਾ ਉਹ ਹੈਗਾ ਕਿ ਪਹਿਲੇ 2 ਸਾਲ ਤੁਸੀਂ ਕਾਲਜ ਦੇ ਵਿੱਚ ਪੜੋ ਉਹ 2 ਇਅਰਸ ਤੋਂ ਬਾਅਦ ਉਹਨਾਂ ਦੇ ਕਨਸਰਨ ਜਿੰਨੇ ਕ੍ਰੈਡਿਟਸ ਚਾਹੀਦੇ ਨੇ ਇਹ ਜਿਨ੍ਹਾਂ ਦੇ ਆਪਣੇ ਕੈਂਪਸ ਯੂਨੀਵਰਸਿਟੀ ਨਾਲ ਨੇ ਉਹਨਾਂ ਨੂੰ ਨਹੀਂ ਸਾਰੇ ਕਾਲਜਸ ਓਕੇ ਸਾਰੇ ਕੈਨੇਡਾ ਦੇ ਕਾਲਜਸ ਦਾ ਯੂਟੀਪੀ ਪ੍ਰੋਗਰਾਮ ਨੇ ਔਰ ਉਹਨਾਂ ਦਾ ਟਾਈਅਪਸ ਨੇ ਜੀ ਯੂਨੀਵਰਸਿਟੀਜ਼ ਦੇ ਨਾਲ 2 ਇਅਰਸ ਕਾਲਜ ਦੇ ਵਿੱਚ ਟ੍ਰਾਂਸਫਰ ਪ੍ਰੋਗਰਾਮ ਯੂਨੀਵਰਸਿਟੀ ਟ੍ਰਾਂਸਫਰ ਪ੍ਰੋਗਰਾਮ ਕਾਲਜ ਦੇ ਵਿੱਚ ਪੜੋ ਜੀ 2 ਸਾਲ 2 ਸਾਲ ਤੋਂ ਬਾਅਦ ਥੋੜਾ ਦਿਲ ਕਰਦਾ ਤਾਂ ਬਾਹਰ ਨਿਕਲ ਕੇ 3 ਸਾਲ ਦਾ ਵਰਕ ਪਰਮਿਟ ਲੈ ਲਓ ਔਰ ਇੱਕ ਸਾਲ ਦੇ ਵਰਕ ਪਰਮਿਟ ਬਾਅਦ ਪੀਆਰ ਲੈ ਲਓ ਇਸ ਇਟ ਪੋਸੀਬਲ ਕਿ ਬੰਦਾ 2 ਸਾਲ ਕਾਲਜ ਪੜ ਕੇ ਅਗਲੀ ਜਿਹੜੀ 2 ਸਾਲ ਦੀ ਪੜ੍ਹਾਈ ਯੂਨੀਵਰਸਿਟੀ ਚ ਕਰੇਗਾ ਉਹਨੂੰ ਡਿਗਰੀ ਮਿਲੇਗੀ ਹਾਂਜੀ ਕ੍ਰੈਡਿਟਸ ਲੈਣੇ ਹੁੰਦੇ ਨੇ ਜਿੰਨੇ ਜਿਵੇਂ ਮੰਨ ਲਓ ਆਪਾਂ ਕਹਿ ਲਈਏ ਸਰਲ ਭਾਸ਼ਾ ਦੇਸੀ ਭਾਸ਼ਾ ਚ ਕਿ 80% ਨਾਲ ਪਾਸ ਹੋਣਾ ਹੁੰਦਾ ਹੈ ਜੇਕਰ ਉਹ ਦੋਨੋਂ ਸਾਲ ਦੇ ਵਿੱਚ 80% ਨਾਲ ਪਾਸ ਹੁੰਦਾ ਤਾਂ ਉਹਨੂੰ ਗਰੰਟਡ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਮਿਲਣੀ ਆ ਔਰ ਮੈਂ ਅੱਜ ਇੱਕ ਹੋਰ ਵੀ ਦੱਸਣਾ ਚਾਹੁੰਦਾ ਵਿਦਿਆਰਥੀਆਂ ਨੂੰ ਜਿਹੜੇ ਵਿਦਿਆਰਥੀਆਂ ਦੇ ਪਰਸੈਂਟੇਜ ਘੱਟ ਹੈ ਜੀ ਮੰਨ ਲਓ ਕਿਸੇ ਦੀ ਪਰਸੈਂਟੇਜ 60 ਜਾਂ 65% ਹੈ ਜਾਂ 70 ਆ ਹੁਣ 60-70% ਵਾਲੇ ਬੱਚਿਆਂ ਨੂੰ ਨਾ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਨੇ ਦਰਵਾਜ਼ੇ ਦੇ ਮੂਹਰੇ ਵੀ ਨਹੀਂ ਲੰਘਣ ਦੇਣਾ ਉਹਨਾਂ ਲਈ ਵੀ ਗੋਲਡਨ ਓਪਰਚੁਨਿਟੀ ਆ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਚ ਡਿਗਰੀ ਕਰਨ ਦੀ ਓਕੇ ਉਹ 2 ਸਾਲ ਕਾਲਜ ਦੇ ਵਿੱਚ ਪੜਨ ਤੁਹਾਡੀ ਜਿਹੜੀ ਲਾਸਟ ਕੁਆਲੀਫਿਕੇਸ਼ਨ ਆ ਜਿਹੜੀ ਪਲੱਸ 2 ਉਹਦੀ ਪਰਸੈਂਟੇਜ ਮੈਟਰ ਹੋਈ ਹਾਂਜੀ ਆ 0 ਹੋ ਜਾਣੀ ਆ ਤੁਹਾਡੀ ਇੰਡੀਆ ਦੀ ਕੁਆਲੀਫਿਕੇਸ਼ਨ ਉਹ 2 ਸਾਲ ਵਾਲੀ ਤੁਹਾਡੀ ਡਿਗਰੀ ਉਹ ਪੰਜਾਬੀ ਦੇ ਕਹਾਣੇ ਪਹਿਲੇ ਪਾਪ ਤੋਂ ਹੋ ਜਾਣੇ ਹਾਂਜੀ ਸੋ ਹਰ ਬੱਚਾ ਦੇਖੋ ਸਾਨੂੰ ਪਤਾ ਹੀ ਨਹੀਂ ਹਰ ਬੱਚਾ ਯੂਨੀਵਰਸਿਟੀ ਦੇ ਵਿੱਚ ਪੜ ਸਕਦਾ ਔਰ ਫਿਰ ਜਦੋਂ ਤੁਸੀਂ 2 ਸਾਲ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਜਾਂ ਯੂਨੀਵਰਸਿਟੀ ਆਫ ਟੋਰਾਂਟੋ ਚ ਪੜੋਗੇ ਨਾ ਤਾਂ ਤੁਹਾਡੀ ਜਿਹੜੀ ਡਿਗਰੀ ਆਊਗੀ ਉਹਦੇ ਤੇ ਕਿਤੇ ਇਹ ਨਹੀਂ ਲਿਖਿਆ ਕਿ ਤੁਸੀਂ ਪਹਿਲੇ 2 ਸਾਲ ਡਗਲਸ ਦੇ ਵਿੱਚ ਪੜੇ ਸੀਗੇ ਜਾਂ ਜਾਰਜੀਅਨ ਐਲਗੋਨਕੁਇਨ ਚ ਪੜੇ ਸੀ ਉਹਦੇ ਵਿੱਚ ਇਹ ਲਿਖਿਆ ਹੋਊਗਾ ਕਿ ਤੁਹਾਡੀ ਡਿਗਰੀ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਤੋਂ ਆ ਸੋ ਉਹਦਾ ਬੈਨੀਫਿਟ ਤੁਹਾਨੂੰ ਕੀ ਆ ਕਿ ਪਹਿਲੇ ਸਾਲ ਯੂਨੀਵਰਸਿਟੀ ਦੀ ਫੀਸ ਹੋਗੀ 15 ਲੱਖ ਤੁਸੀਂ ਇੱਥੇ ਸਭ ਇੱਕ ਸਵਾਲ ਪੈਦਾ ਹੋਇਆ ਕਿ ਸਿਲੈਕਸ਼ਨ ਕਿਵੇਂ ਕਰੋਗੇ ਤੁਸੀਂ ਫੋਰ ਐਗਜ਼ਾਮਪਲ ਮੈਂ ਪੰਜਾਬ ਦੀ ਲੈ ਲੈਣਾ ਬੱਚੇ ਨੂੰ ਸ਼ਾਇਦ ਟੋਰਾਂਟੋ ਦੀ ਜਾਂ ਕੈਨੇਡਾ ਦੀ ਜਾਂ ਵੈਨਕੂਵਰ ਦੀ ਕਿਤੇ ਦੀ ਗੱਲ ਕਰਾਂ ਕਿ ਸਮਝ ਨਹੀਂ ਪੈਣੀ ਕਿ ਬੱਚਾ
ਪਟਿਆਲਾ ਦਮਿੰਦਰਾ ਕਾਲਜ ਦੇ ਵਿੱਚ ਪੜ੍ਹਦਾ ਹੈ, ਕੀ ਉਸ ਨੂੰ ਉਹਦੇ ਨਾਲ ਸੰਬੰਧਿਤ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੜ੍ਹਨਾ ਪਏਗਾ, ਉਹ ਜਾ ਕੇ ਪੰਜਾਬ ਯੂਨੀਵਰਸਿਟੀ 'ਚ ਵੀ ਦਾਖਲਾ ਲੈ ਸਕਦਾ? ਕਿਤੇ ਵੀ ਲੈ ਸਕਦਾ, ਕਿਤੇ ਵੀ ਲੈ ਸਕਦਾ। ਹਰ ਕਾਲਜ ਦੇ ਘੱਟ ਤੋਂ ਘੱਟ 10 ਤੋਂ 15 ਯੂਨੀਵਰਸਿਟੀਜ਼ ਨਾਲ ਟਾਈ ਅਪ ਨੇ। ਓਕੇ, ਹਰ ਕਾਲਜ ਦੇ ਵਧੀਆ ਕਾਲਜ ਦੇ ਵੀ ਚੇਂਜ ਕਰ ਸਕਦਾ, ਸਟੇਟ ਵੀ ਚੇਂਜ ਕਰ ਸਕਦਾ। ਜਿਵੇਂ ਹੁਣ ਮੈਂ ਦੱਸਿਆ ਜੀ, ਯੂਨੀਵਰਸਿਟੀ ਆਫ ਟੋਰਾਂਟੋ ਟੋਰਾਂਟੋ 'ਚ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ 'ਚ, ਤੇ ਦੋਨਾਂ ਦੇ ਵਿੱਚ ਹਿਊਜ ਡਿਫਰੈਂਸ ਆ। ਬਟ ਡਗਲਸ ਦੇ ਵਿੱਚ 2 ਸਾਲ ਦਾ ਬੱਚਾ ਜਿਵੇਂ ਕੋਰਸ ਕਰਦਾ, ਜਾਂ ਹੋਰ ਜਿਹੜੇ ਕਾਲਜਸ ਨੇ, ਜਾਰਜੀਅਨ ਕਾਲਜ ਦੇ ਵਿੱਚ ਕਰਦਾ ਜਾਂ ਸੇਂਟ ਕਲੇਅਰ ਕਾਲਜ ਦੇ ਵਿੱਚ ਕਰਦਾ, ਉਹ ਉਸ ਤੋਂ ਬਾਅਦ ਕਿਤੇ ਵੀ, ਨਾਟ ਈਵਨ ਜੀ ਸੰਧੂ ਸਾਹਿਬ, ਨਾਟ ਈਵਨ ਇਨ ਕੈਨੇਡਾ ਜੀ, ਉਹ ਅਮਰੀਕਾ 'ਚ ਵੀ ਟ੍ਰਾਂਸਫਰ ਕਰ ਸਕਦਾ। ਓਕੇ, ਵੈਰੀ ਗੁੱਡ। ਉਹ ਆਸਟ੍ਰੇਲੀਆ 'ਚ ਵੀ ਜਾ ਸਕਦਾ। ਨਹੀਂ ਜੀ, ਉਹਦੇ ਸੇਮ ਕ੍ਰੈਡਿਟਸ ਨੇ ਜੀ, ਉਹ ਯੂਨੀਵਰਸਿਟੀ ਦੇ ਵਿੱਚ ਉਹੀ 80% ਜਾਂ ਬੱਚੇ ਅਵੇਅਰਨੈਸ ਇਸ ਬਾਰੇ ਕਰਦੇ ਨੇ। ਹਾਂਜੀ, ਬੱਚੇ ਇਸ ਚੀਜ਼ ਬਾਰੇ ਅਵੇਅਰ ਨੇ ਕਿ ਸਾਡੇ ਕੋਲ ਰਾਈਟਸ ਹੈਗੇ ਕਿ ਅਸੀਂ ਯੂਨੀਵਰਸਿਟੀਆਂ 'ਚ ਜਾ ਜੀ ਪਹਿਲੇ ਕੋਰਸ ਨਹੀਂ ਲੈਂਦੇ ਜੀ, ਪਹਿਲਾਂ ਕੋਰਸ ਹੀ ਚੂਜ਼ ਨਹੀਂ ਕਰਦੇ ਉਹ ਵਾਲਾ ਯੂਟੀਪੀ ਵਾਲਾ। ਓਕੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਇੱਥੋਂ ਕਾ। ਇਹ ਕੁਝ ਵੱਖਰੀ ਸ਼ਰਤਾਂ ਨੇ ਯੂਟੀਪੀ ਲੈਣ ਲਈ? ਨਹੀਂ ਜੀ, ਕੋਈ ਵੱਖਰੀਆਂ ਸ਼ਰਤਾਂ ਨਹੀਂ, ਬਸ ਕੋਰਸ ਡਿਫਰੈਂਟ ਹੁੰਦੇ ਨੇ ਥੋੜੇ ਜਿਹੇ। ਤੁਸੀਂ ਪਹਿਲਾਂ ਕੋਰਸ ਉਹ ਚੂਜ਼ ਕਰਨਾ ਜਿਨ੍ਹਾਂ ਦੇ ਵਿੱਚ ਯੂਟੀਪੀ ਪ੍ਰੋਗਰਾਮ ਹੋਣ, ਔਰ ਉਹਦੇ 'ਚ ਕ੍ਰੈਡਿਟਸ ਉਹਨੇ ਲੈਣੇ ਨੇ। ਤੁਸੀਂ ਕੈਨੇਡਾ ਦੇ ਵਿੱਚ ਪੜ੍ਹ ਕੇ ਵੀ ਅੱਗੇ ਕਿਤੇ ਵੀ ਸ਼ਿਫਟ ਹੋ ਸਕਦੇ ਹੋ, ਤੁਸੀਂ ਨਿਊਜ਼ੀਲੈਂਡ ਦੇ ਵਿੱਚ ਪੜ੍ਹ ਕੇ ਵੀ ਅੱਛੇ ਯੂਨੀਵਰਸਿਟੀ ਦੇ ਵਿੱਚ ਅੱਗੇ ਯੂਨੀਵਰਸਿਟੀ ਟ੍ਰਾਂਸਫਰ ਲੈ ਸਕਦੇ ਹੋ। ਨਾਟ ਈਵਨ ਜਿਵੇਂ ਸੰਧੂ ਭਾਜੀ ਨੇ ਕਿਹਾ ਕਿ ਸਿਰਫ ਕੈਨੇਡਾ ਦੀ ਇੱਕ ਸਟੇਟ ਹੀ ਨਹੀਂ ਚੇਂਜ ਕਰ ਸਕਦੇ, ਤੁਸੀਂ ਕੰਟਰੀ ਵੀ ਚੇਂਜ ਕਰ ਸਕਦੇ ਹੋ। ਬਹੁਤ ਵਧੀਆ ਵਧੀਆ ਆਪਸ਼ਨਸ ਹੈਗੀਆਂ ਨੇ ਤੁਹਾਡੇ ਕੋਲ ਕੋਰਸਿਸ ਦੇ ਵਿੱਚ, ਕਿ 2 ਸਾਲ ਪੜ੍ਹੋ। ਪਹਿਲੇ ਸਾਲ ਮੈਂ ਦੱਸਣ ਲੱਗਿਆ ਸੀ, ਪਹਿਲੇ ਸਾਲ ਯੂਨੀਵਰਸਿਟੀ 'ਚ ਸਿੱਧਾ ਜਾਂਦੇ ਹੋ 15-15-15-15, 60 ਲੱਖ ਹੋ ਗਿਆ ਜੀ। ਅਗਰ ਤੁਸੀਂ ਇਹਦੇ ਥਰੂ ਜਾਂਦੇ ਹੋ, ਪਹਿਲਾਂ 8 ਲੱਖ ਰੁਪਇਆ ਪੇ ਕੀਤਾ, ਫਿਰ 8 ਲੱਖ ਪੇ ਕੀਤਾ, ਫਿਰ 3rd ਐਂਡ 4th ਦੇ ਵਿੱਚ 15-15 ਲੱਖ ਰੁਪਇਆ ਪੇ ਕੀਤਾ। ਇਹ ਇੱਕ ਆਪਸ਼ਨ ਹੈ ਜੀ। ਦੂਜੀ ਆਪਸ਼ਨ ਕੀ ਆ, ਜੇ ਤੁਸੀਂ ਇਹ ਹੈਗੀ ਆ ਇਹ ਕੰਟੀਨਿਊਸਲੀ ਅਗਰ ਆਪਾਂ ਡਿਗਰੀ ਕਰਨੀ ਹੈ ਤਾਂ, ਸੈਕੰਡ ਆਪਸ਼ਨ ਇਹ ਹੈਗੀ ਹੈ ਜੀ ਕਿ ਤੁਸੀਂ ਫਸਟ ਈਅਰ ਐਂਡ ਸੈਕੰਡ ਈਅਰ ਯੂਨੀਵਰਸਿਟੀ ਦੇ ਵਿੱਚ ਪੜ੍ਹੇ, ਫਸਟ ਐਂਡ ਸੈਕੰਡ ਈਅਰ ਕਾਲਜ ਦੇ ਵਿੱਚ ਪੜ੍ਹੇ। ਕਾਲਜ ਦੇ ਵਿੱਚ ਪੜ੍ਹਨ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ 3 ਸਾਲ ਦਾ ਵਰਕ ਪਰਮਿਟ ਲੈ ਲਿਆ ਔਰ PR ਲੈ ਲਈ। PR ਲੈਣ ਤੋਂ ਬਾਅਦ ਜਦੋਂ ਤੁਸੀਂ ਅੱਗੇ ਡਿਗਰੀ ਫਰਦਰ ਪ੍ਰੋਸੈਸ ਕਰਦੇ ਹੋ, ਉਹ 1/5 ਤੇ ਰਹਿ ਜਾਂਦੀ ਹੈ, 1/5 ਹਿੱਸਾ ਉਹਦੀ ਕਾਸਟ ਰਹਿ ਜਾਂਦੀ ਹੈ। ਅੱਛਾ, ਕਿਉਂਕਿ ਤੁਸੀਂ ਉੱਥੋਂ ਦੇ ਪੱਕੇ ਮਸ਼ੀਨ ਦੇ ਤੁਸੀਂ ਪਰਮਾਨੈਂਟ ਰੈਜ਼ੀਡੈਂਟ ਹੋ ਜਾਂਦੇ। ਜਿਹੜੇ ਕੱਚੇ ਨੇ ਬੱਚੇ ਡਬਲ ਟ੍ਰਿਪਲ ਫੀਸ ਪੇ ਕਰਨਗੇ, ਅਕੋਰਡਿੰਗ ਯੂ ਕਿ ਇਹ ਜਿਹੜੀ ਅਸੀਂ ਇਨਵੈਸਟਮੈਂਟ ਕਰ ਰਹੇ ਹਾਂ, ਕਿ ਇਹ ਸਹੀ ਹੈ ਕਿ ਇੰਨੀ ਇਨਵੈਸਟਮੈਂਟ ਕਰਨਾ ਕੈਨੇਡਾ ਦੇ ਵਿੱਚ ਐਜੂਕੇਸ਼ਨ ਦੇ ਉੱਪਰ? ਨਹੀਂ ਜੀ, ਮੈਂ ਬਸ ਇਹੀ ਦੱਸਣਾ ਚਾਹੁੰਦਾ ਕਿ ਗੋਰੇ ਪਹਿਲਾਂ ਬਹੁਤ ਲੁੱਟ ਕੇ ਲੈ ਗਏ ਸਾਨੂੰ, ਹੁਣ ਉਹਨਾਂ ਦੀਆਂ ਜੇਬਾਂ ਨਾ ਭਰੀਏ ਜਾ ਕੇ, ਵੀ ਅਸੀਂ ਆਪਾਂ ਪਹਿਲਾਂ ਉਹ ਉਨਾ ਟਾਈਮ ਪੜ੍ਹੀਏ ਜਿੰਨਾ ਜ਼ਰੂਰੀ ਆ, PR ਲੈ ਲਈਏ, ਫਿਰ ਜੋ ਡਿਸੀਜਨ ਲੈਣਾ ਲੈ ਲਈਏ। ਹਾਂਜੀ, ਤੁਸੀਂ ਦੇਖੋ ਪਹਿਲਾਂ ਸਿੱਧਾ ਯੂਨੀਵਰਸਿਟੀ ਜਾਂਦੇ ਹੋ, 60 ਲੱਖ ਰੁਪਇਆ ਮਾਂ ਪਿਓ ਦਾ ਖਰਾਬ ਕਰਤਾ ਬੱਚਿਓ ਤੁਸੀਂ, ਠੀਕ ਹੈ। ਚਲੋ ਮਾਂ ਪਿਓ ਨੂੰ ਵੀ ਅੱਜ ਦੇ ਟਾਈਮ 'ਚ ਕੋਈ ਪ੍ਰੋਬਲਮ ਨਹੀਂ, 60 ਲੱਖ ਰੁਪਇਆ ਆਮ ਜੀ ਗੱਲ ਹੋ ਗਈ ਜੀ। ਹੁਣ ਬਹੁਤ ਆਉਂਦੇ ਨੇ ਪੇਰੈਂਟਸ, ਕਹਿੰਦੇ ਕੋਈ ਗੱਲ ਨਹੀਂ, ਕਰੋੜ ਰੁਪਇਆ ਕੋਈ ਚੱਕਰ ਵਾਲੀ ਗੱਲ ਨਹੀਂ ਜੀ, ਲਾ ਦਾਂਗੇ ਬੱਚੇ ਦੇ ਉੱਪਰ। ਬਟ ਕੀ ਲਾਉਣਾ ਚਾਹੀਦਾ ਕਿ ਨਹੀਂ ਲਾਉਣਾ ਚਾਹੀਦਾ ਸੰਧੂ ਭਾਜੀ ਦਾ ਇਹ ਜਿਹੜਾ ਕੁਐਸਚਨ ਆ, ਨਹੀਂ ਲਾਉਣਾ ਚਾਹੀਦਾ, ਬਿਲਕੁਲ ਹਰਗਿਜ਼ ਨਹੀਂ ਲਾਉਣਾ ਚਾਹੀਦਾ। ਜਦੋਂ ਕਿ ਤੁਸੀਂ 16 ਲੱਖ ਰੁਪਏ ਖਰਚ ਕੇ ਬਾਅਦ ਵਿੱਚ ਤੁਸੀਂ ਬੱਚਿਓ, ਮੈਂ ਕਹਿ ਰਿਹਾ ਕਿ 16 ਲੱਖ ਰੁਪਇਆ ਖਰਚ ਕੇ ਬਾਅਦ ਵਿੱਚ ਆਪਦੇ ਖਰਚੇ ਦੇ ਉੱਪਰ ਜਾ ਕੇ ਉੱਥੇ ਚਾਹੇ PhD ਕਰਿਓ, ਮਾਂ ਪਿਓ ਦੇ ਖਰਚੇ ਤੇ ਨਾ ਕਰੋ, ਕਿਉਂਕਿ ਜਦ ਤੁਹਾਡਾ 1/5 ਰਹਿ ਗਿਆ, 1/5 ਹਿੱਸਾ ਫੀਸ ਰਹਿ ਗਿਆ, ਡਿਗਰੀ ਮਾੜੀ ਨਹੀਂ ਪਰ PR ਤੋਂ ਬਾਅਦ ਕਰੋ, PR ਤੋਂ ਬਾਅਦ ਕਰੋ, ਪੈਸੇ ਘੱਟ ਲੱਗਦੇ ਨੇ। ਬਿਲਕੁਲ ਸਰ, ਬਹੁਤ ਅੱਛੀ ਜਾਣਕਾਰੀ ਤੁਸੀਂ ਦਿੱਤੀ ਹੈ। ਸਿਰਫ ਮੈਂ ਉਹਨਾਂ ਬੱਚਿਆਂ ਦੇ ਪੁੱਛਣਾ ਚਾਹ ਰਿਹਾ, ਕਿਉਂਕਿ ਤੁਸੀਂ ਕੈਨੇਡਾ ਦੇ ਐਕਸਪਰਟ ਹੋ ਵਿਸ਼ੇਸ਼ ਤੌਰ ਤੇ, ਜੇ ਉਹ ਇਸ ਵਕਤ ਰਿਜੈਕਸ਼ਨ ਆ ਗਈ ਕਿਸੇ ਵੀ ਕਾਰਨ ਆ ਗਈ, ਕਈਆਂ ਦੇ ਏਜੰਟਸ ਦੀਆਂ ਗਲਤੀਆਂ ਕਰਕੇ ਆ ਗਈ, ਕਈਆਂ ਨੇ ਪ੍ਰੋਗਰਾਮਸ ਮਾਸਟਰਸ ਕੀਤੀ ਹੋਈ ਸੀ ਆਲਰੇਡੀ, ਫਿਰ ਪਲੱਸ 2 ਲੈਵਲ ਦਾ ਕੋਰਸ ਲੈ ਲਿਆ, ਕਈ ਬਹੁਤ ਸਾਰੀਆਂ ਗਲਤੀਆਂ, ਕਈ ਐਮਬੈਸੀ ਵੱਲੋਂ ਹੀ ਬਸ ਬਹਾਨਾ ਲਾ ਦਿੱਤਾ ਗਿਆ ਜੀ ਵਾਪਸ ਨਹੀਂ ਮੁੜ ਕੇ ਆਉਣਾ, ਤੁਹਾਡਾ ਕੋਰਸ ਰੈਲੇਵੈਂਟ ਨਹੀਂ ਹੈ, ਤੁਸੀਂ ਇਹ ਕੋਰਸ ਇੰਡੀਆ 'ਚ ਵੀ ਕਰ ਸਕਦੇ ਹੋ, ਤਰ੍ਹਾਂ ਤਰ੍ਹਾਂ ਦੀਆਂ ਰਿਜੈਕਸ਼ਨਸ ਆਉਂਦੀਆਂ ਨੇ। ਪਹਿਲੀ ਆਪਸ਼ਨ ਤਾਂ ਖਤਮ ਹੋ ਗਈ SPP, ਦੂਜੀ ਆਪਸ਼ਨ ਸਾਡੇ ਕੋਲ ਬਚਦੀ ਹੈ ਜਨਰਲ ਕੈਟਾਗਰੀ। ਸਾਰੀਆਂ ਕੁਝ ਜਿਹੜੀਆਂ ਸ਼ਰਤਾਂ ਅਸੀਂ ਪੂਰੀਆਂ ਕਰਦੇ ਹਾਂ, 6 ਬੈਂਡ ਵੀ ਨੇ, ਫੰਡਸ ਵੀ ਠੀਕ ਨੇ, ਸਾਰਾ ਕੁਝ ਹੈਗਾ, ਪਰਸੈਂਟੇਜ ਵੀ ਹੈ, ਕਿ ਇਸੇ ਵਿੱਚ ਨੂੰ ਰਿਜੈਕਸ਼ਨ ਤੋਂ ਬਾਅਦ ਟਰਾਈ ਲੈਣੀ ਚਾਹੀਦੀ ਹੈ ਜਨਰਲ ਦੀ? ਬਿਲਕੁਲ ਜੀ, ਜਨਰਲ ਬਾਰੇ ਮੈਂ ਸੰਧੂ ਸਾਹਿਬ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਨਰਲ 2 ਤਰ੍ਹਾਂ ਦੀ ਜਨਰਲ ਹੈ, ਮਤਲਬ ਜਨਰਲ ਤਾਂ ਇੱਕ ਤਰ੍ਹਾਂ ਦੀ ਹੋਈ ਆ, ਬਟ ਇਹਨੂੰ ਏਜੰਟਾਂ ਨੇ 2 ਤਰ੍ਹਾਂ ਨਾਲ ਬਣਾਇਆ ਹੋਇਆ। ਇੱਕ ਤੇ ਜਨਰਲ ਉਹ ਹੈ ਜੀ ਕਿ ਤੁਹਾਡਾ 5.5 ਬੈਂਡ ਹੈ, ਠੀਕ ਹੈ ਜੀ, 5.5 ਬੈਂਡ ਹੈ ਜਾਂ 5 ਬੈਂਡ ਹੈ, ਜਾਂ ਤੁਸੀਂ ਕੋਈ ਐਲੀਜੀਬਿਲਟੀ 40% ਮਾਰਕਸ ਨੇ, 45% ਮਾਰਕਸ ਨੇ, ਔਰ ਤੁਸੀਂ ਐਲੀਜੀਬਿਲਟੀ ਕ੍ਰਾਈਟੇਰੀਆ ਪੂਰਾ ਹੀ ਨਹੀਂ ਕਰਦੇ, ਜਾਂ ਤੁਸੀਂ ਉਧਰਲਾ ਕੋਈ ਪ੍ਰਾਈਵੇਟ ਕਾਲਜ ਚੱਕਿਆ ਹੋਇਆ ਜਿਹੜਾ SPP ਦੇ ਵਿੱਚ ਨਹੀਂ। ਇੱਕ ਤਾਂ ਉਹ ਜਨਰਲ ਕੈਟਾਗਰੀ ਆ, ਇੱਕ ਜਨਰਲ ਕੈਟਾਗਰੀ ਸਾਨੂੰ ਮਜਬੂਰੀ ਵਾਸਤੇ ਅਪਣਾਉਣੀ ਪੈਂਦੀ ਆ। ਫੋਰ ਐਗਜ਼ਾਮਪਲ ਕਿ ਤੁਸੀਂ ਅਪਲਾਈ ਨਹੀਂ ਕਰ ਸਕਦੇ, SPP ਦੇ ਵਿੱਚ ਰਿਜੈਕਟ ਹੋ ਗਏ, ਇੱਕ ਤਾਂ ਇੱਕ ਇਹ ਆ ਗਿਆ ਜੀ, ਦੂਸਰੇ ਆ ਗਿਆ। ਹੁਣ ਮੇਰੇ ਕੋਲ ਘੱਟੋ ਘੱਟ 10-12 ਐਪਲੀਕੇਸ਼ਨਾਂ ਨੇ ਜੀ, ਯੂਨੀਵਰਸਿਟੀ ਆਫ ਕਨਕੋਰਡੀਆ ਦੀਆਂ, ਮੈਗਲ ਯੂਨੀਵਰਸਿਟੀ ਦੀਆਂ ਜੀ, ਯੂਨੀਵਰਸਿਟੀ ਆਫ ਵਿਕਟੋਰੀਆ ਦੀਆਂ, ਮੇਰੇ ਕੋਲ ਕਿੰਨੀਆਂ ਐਪਲੀਕੇਸ਼ਨ ਨੇ, ਬਟ ਉਹ ਤਾਂ SPP ਦੇ ਵਿੱਚ ਹੈ ਨਹੀਂ ਜੀ, ਉਹ ਵੀ ਜਨਰਲ ਹੈ। ਇਹਦਾ ਮਤਲਬ ਜਨਰਲ ਮਾੜਾ ਨਹੀਂ ਹੈ,
प्रोफाइल दे नाल वीजा चांसेस ज्यादा या घट हुंदे ने, तुसी केड़ी प्रोफाइल दे नाल अपनी केस लगा रहे हो, तुसी जदों लेके आने हो ना अपनी रिजेक्शन लैटर, बेसिकली तां रिजेक्शन लैटर तो नहीं पता लगता कि तुहाडा वीजा क्यों रिजेक्ट होया, क्योंकि केप्स नोट मंगवाने पैंदे आ उहदे लई तुहानू उधरों कैनेडा तों। बट फिर भी असी ना डॉक्यूमेंट देख के एक एक मेरी गल होर सारे ध्यान नाल रखियो, जिहड़े जिहड़े भी बच्चे जिहड़े जिहड़े भी एजेंटां तों केस अप्लाई कर रहे हो उन्हां नूं ए जरूर रिक्वेस्ट कर दो अपने अपने एजेंट नूं हुणे ही कर दिओ जाके कि सानूं फाइल दी फोटोकॉपी चाहीदी आ। बाद विच कोई नहीं जी, तुहानूं किसे ने नहीं देनी, जदों तुहाडे वीजे रिजेक्ट हो जाने ने तुहाडे लग्गिया की पहली गल तां जिहड़ा कुछ दे रहे हो ना फोटोकॉपी करवा के दो जी, बिल्कुल आपदे कोल रख के। फिर ना एक थोड़ा ऑनलाइन एप्लीकेशन फॉर्म भरिया जाना हुंदा, जदों तुसीं असीं थोड़ा कैनेडा अप्लाई करदे आ ਤਾਂ ਅੱਜ ਕੱਲ੍ਹ ਫੋਰਮ ਆਨਲਾਈਨ ਐਪਲੀਕੇਸ਼ਨ ਫੋਰਮ ਭਰਿਆ ਜਾਂਦਾ, ਉਹ ਸੇਵ ਹੁੰਦਾ ਸਾਡੇ ਕੰਪਿਊਟਰਾਂ ਦੇ ਵਿੱਚ, ਉਹਦੀ ਕਾਪੀ ਹੁੰਦੀ ਹੈ ਬਕਾਇਦਾ ਸਾਡੇ ਕੋਲ, ਔਰ ਉਹਦੇ ਵਿੱਚ ਨਾ ਕਈ ਵਾਰ ਪੇਰੈਂਟਸ ਨੇ ਕੀ ਮਤਲਬ ਪੇਰੈਂਟਸ ਦੀ ਇਨਕਮ ਕੀ ਪਾਈ ਆ, ਬਹੁਤ ਸਾਰੇ ਏਜੰਟਸ ਨੇ ਨਾ ਜਿਹੜੇ ਤੁਹਾਡੇ ਤੋਂ ਪੁੱਛਦੇ ਨਹੀਂ ਕਿ ਤੁਹਾਡੇ ਪੇਰੈਂਟਸ ਦੀ ਇਨਕਮ ਕੀ ਆ, ਜਾਂ ITR ਨਹੀਂ ਮੰਗਵਾਉਂਦੇ, ਜਾਂ ਤਹਿਸੀਲਦਾਰ ਦਾ ਸਰਟੀਫਿਕੇਟ ਨਹੀਂ ਮੰਗਵਾਉਂਦੇ, ਚਾਹੀਦਾ ਨਹੀਂ ਹੁੰਦਾ। ਕੈਨੇਡਾ SPP ਦੇ ਅੰਡਰ ਕੋਈ ITR ਜਾਂ ਕੋਈ ਤਹਿਸੀਲਦਾਰ ਦਾ ਸਰਟੀਫਿਕੇਟ, ਇਨਕਮ ਸੋਰਸ ਦਾ ਪ੍ਰੂਫ ਚਾਹੀਦਾ ਨਹੀਂ ਹੁੰਦਾ। ਬਟ ਇੱਕ ਗੱਲ ਧਿਆਨ ਨਾਲ ਰੱਖਿਓ, ਜੋ ਐਕਚੁਅਲ 'ਚ ਹੈਗਾ ਨਾ ਉਹੀ ਲਿਖਿਓ, ਕਿਉਂਕਿ ਇਹ ਨਹੀਂ ਤੁਹਾਨੂੰ ਪਤਾ ਲੱਗਦਾ ਕਿ ਜਿਹੜਾ ਵੀਜ਼ਾ ਤੁਹਾਡਾ, ਜਿਹੜੀ ਲੜਕੀ ਤੁਹਾਡਾ ਵੀਜ਼ਾ ਫਾਈਲ ਕਰ ਰਹੀ ਆ, ਉਹਨੇ ਤੁਹਾਡੀ ਫਾਈਲ ਦੇ ਵਿੱਚ ਕੀ ਲਿਖਤਾ, ਵੀ ਲਿਖਤਾ ਤੁਹਾਡੇ ਫਾਦਰ ਦਾ ਕਰਿਆਨੇ ਦੀ ਦੁਕਾਨ ਆ, ਜਾਂ ਲਿਖਤਾ ਵੀ ਇਹਦੀ ਇਨਕਮ ਐਂ ਹੋ ਰਹੀ ਹੈ, ਡੇਅਰੀ ਤੋਂ ਹੋ ਰਹੀ ਹੈ, ਇਹਦੇ ਤੋਂ ਉਹਦੇ ਤੋਂ ਹੋ ਰਹੀ ਹੈ। ਤੁਸੀਂ ਮੰਨ ਲਓ ਫੋਰ ਐਗਜ਼ਾਮਪਲ, ਤੁਸੀਂ ਤੁਹਾਨੂੰ ਪਤਾ ਹੀ ਨਹੀਂ ਤੁਹਾਡੀ ਇਨਕਮ ਲਿਖਤੀ, ਉਹਨਾਂ ਨੇ 6 ਲੱਖ ਰੁਪਇਆ, 5 ਲੱਖ ਰੁਪਇਆ, ਜਦੋਂ ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ ਤੇ ਜਦੋਂ ਦੁਬਾਰਾ ਜਨਰਲ ਦੇ ਵਿੱਚ ਲੱਗਣਾ, ਉਹ 6 ਲੱਖ ਜੋ ਉਹਨੇ ਲਿਖਿਆ ਸੀ, ਪ੍ਰੂਫੀ ਕੀਤੀ ਸੀ, ਉਹ 6 ਦੇ 6 ਦੇ ਪ੍ਰੂਫ ਲਗਾਉਣੇ ਪੈਣੇ ਨੇ ਜਿਹੜੇ ਕਿ ਨਹੀਂ ਬਣਨੇ। ਸੋ ਇਸ ਲਈ ਜੇ ਬੱਚੇ ਜਿਹੜੇ ਵੀ ਏਜੰਟ ਦੇ ਕੋਲੋਂ ਜਾ ਕੇ, ਇਹ ਬਹੁਤ ਵੱਡਾ ਟਾਸਕ ਆ ਤੁਹਾਨੂੰ ਦੇਣਾ ਨਹੀਂ ਏਜੰਟਾਂ ਨੇ, ਕਿਉਂਕਿ ਇਹ ਉਹਨਾਂ ਦਾ ਇੱਕ ਉਹਨਾਂ ਕੋਲ ਇੱਕ ਹਥਿਆਰ ਹੀ ਹੁੰਦਾ ਵੀ ਦੁਬਾਰਾ ਵੀ ਫਿਰ ਸਾਡੇ ਕੋਲ ਹੀ ਆਉਣ। ਪਹਿਲਾਂ ਹੀ ਗੱਲ ਕਰ ਲਓ ਵੀ ਜਿਹੜਾ ਕੁਛ ਕੈਨੇਡਾ ਦੀ ਫਾਈਲ 'ਚ ਲੱਗ ਰਿਹਾ, ਜਿਹੜੇ ਫਾਰਮ ਭਰੇ ਜਾ ਰਹੇ ਨੇ ਦੁਨੀਆ ਭਰ ਦੇ, ਹਰ ਇੱਕ ਦੀ ਇੱਕ ਇੱਕ ਕਾਪੀ ਨਾਲ ਲੈ ਕੇ ਆਪਦੇ ਕੋਲ ਰੱਖਣੀ ਆ, ਸੋ ਦੈਟ ਜਦੋਂ ਵੀਜ਼ਾ ਰਿਜੈਕਟ ਹੋ ਗਿਆ ਫਿਰ ਜਦੋਂ ਦੂਸਰੇ ਕੋਲ ਜਾਣਾ ਉਹਨੂੰ ਸੌਖਾ ਹੋਵੇ ਤੁਹਾਡੇ ਵੀਜ਼ੇ ਨੂੰ ਰੀਅਪਲਾਈ ਕਰਨਾ। ਤੇ ਹੁਣ ਜਿਹੜੇ ਬੱਚਿਆਂ ਦਾ ਵੀਜ਼ਾ ਰਿਜੈਕਟ ਹੋ ਚੁੱਕਿਆ, ਹੁਣ ਮੇਰੇ ਕੋਲ ਬਹੁਤ ਆ ਰਹੇ ਨੇ, ਉਹਨਾਂ ਨੂੰ ਵੀ ਮੈਂ ਇਹੀ ਕਹਿਣਾ ਕਿ ਟਰਾਈ ਕਰੋ ਆਪਣੇ ਏਜੰਟ ਕੋਲ ਜਾ ਕੇ ਰਿਕੁਐਸਟ ਕਰ ਲਓ, ਡਰਾ ਲਓ, ਧਮਕਾ ਲਓ, ਜਿਵੇਂ ਦਾ ਉਹ ਮੰਨਦਾ, ਜਿਹੜੀ ਭਾਸ਼ਾ ਨੂੰ ਜਿਹੜੀ ਲੈਂਗੁਏਜ ਸਮਝ ਆਉਂਦੀ ਆ, ਜੇ ਇੰਗਲਿਸ਼ ਆਉਂਦੀ ਹੈ ਇੰਗਲਿਸ਼, ਜੇ ਪੰਜਾਬੀ ਆਉਂਦੀ ਹੈ ਪੰਜਾਬੀ, ਸਮਝਾ ਕੇ ਉਹਨੂੰ ਇਹ ਦੱਸ ਦਿਓ ਕਿ ਭਾਈ ਕੁਛ ਨਹੀਂ ਲੈਣਾ ਤੇਰੇ ਕੋਲੋਂ, ਬਸ ਇੰਨਾ ਦੱਸ ਦੇ ਮੇਰੇ ਐਪਲੀਕੇਸ਼ਨ ਫਾਰਮ ਦੇ ਵਿੱਚ ਕੀ ਭਰਿਆ ਸੀਗਾ, ਬਸ ਉਹਦੀ ਇੱਕ ਕਾਪੀ ਦੇ ਦੇ, ਉਹ ਜ਼ਰੂਰ ਮੇਰੇ ਕੋਲ ਲੈ ਕੇ ਆਓ। ਉਹਦੇ ਨਾਲ ਫਿਰ ਕੀ ਹੋਊਗਾ ਕਿ ਅਗਰ ਤੁਸੀਂ ਕੁਝ ਗਲਤ ਨਹੀਂ ਲਾਇਆ, ਫਿਰ ਮੈਚ ਹੋ ਜਾਏਗਾ, ਮੈਚ ਹੋ ਜਾਏਗਾ, ਸੋ ਦੈਟ ਫਿਰ ਵੀਜ਼ਾ ਆਫੀਸਰ ਕਨਫਿਊਜ਼ ਨਹੀਂ ਹੋਏਗਾ। ਜਿਸ ਨੂੰ ਸਿਰਫ ਚਲਦੇ ਚਲਦੇ ਇੱਕ ਸਵਾਲ ਪੁੱਛਣਾ ਚਾਹੂੰਗਾ, ਜਿਹੜੇ ਬੱਚੇ ਸੈਪਟੈਂਬਰ ਇਨਟੇਕ ਤੋਂ ਵਾਂਝੇ ਰਹਿ ਗਏ, ਕੀ ਉਹਨਾਂ ਨੂੰ ਜਿਹੜੀਆਂ ਕੰਡੀਸ਼ਨਲ ਆਫਰ ਲੈਟਰਸ ਨੇ ਇਸ ਵਕਤ ਜਨਵਰੀ ਦੀਆਂ ਮੰਗਵਾ ਲੈਣੀ ਚਾਹੀਦੀਆਂ? ਦਰਸ਼ਕੋ, ਲਾਸਟ ਟਾਈਮ ਵੀ ਇਹੀ ਦੱਸਿਆ ਸੀਗਾ ਜੀ ਕਿ ਸੈਪਟੈਂਬਰ ਹੁੰਦੇ ਵਿੱਚ ਹੁੰਦੇ ਆ 100 ਦੇ 100% ਕੋਰਸਿਸ, ਮਤਲਬ, ਐਂਡ ਜਨਵਰੀ ਦੇ ਵਿੱਚ ਹੁੰਦੇ ਨੇ ਸਿਰਫ 40% ਕੋਰਸਿਸ, ਤੇ ਸੈਪਟੈਂਬਰ ਦੇ ਵਿੱਚ 100 ਦੀਆਂ 100 ਸੀਟਾਂ ਖਾਲੀ ਹੁੰਦੀਆਂ ਨੇ ਜੀ, ਤੇ ਜਨਵਰੀ ਦੇ ਵਿੱਚ ਸਿਰਫ 15 ਜਾਂ 20%, ਮਤਲਬ ਜੇ ਅਗਰ 100 ਬੱਚਿਆਂ ਦੀ ਕਲਾਸ ਹੋਵੇ ਤਾਂ 10 ਜਾਂ 15 ਸੀਟਾਂ ਖਾਲੀ ਹੁੰਦੀਆਂ। ਹੁਣ ਸਾਡੇ ਕੋਲ ਕਾਲਜਸ ਜਿਹੜੇ ਵਧੀਆ ਦੇ, ਜਿਹੜੇ ਵਧੀਆ ਕੋਰਸਿਸ ਨੇ, ਉਹਨਾਂ ਦੀ ਆ ਰਹੀ 4 ਸੀਟਾਂ ਬਚੀਆਂ ਹੋਈਆਂ ਨੇ, 6 ਸੀਟਾਂ ਬਚੀਆਂ ਨੇ ਜਨਵਰੀ ਦੀਆਂ। ਐਂਡ ਤੁਹਾਨੂੰ ਸਾਰਿਆਂ ਨੂੰ ਇੱਕ ਬਹੁਤ ਵੱਡਾ ਭਰਮ ਵਹਿਮ ਇਹ ਆ ਵੀ ਜਨਵਰੀ ਹਜੇ ਬਹੁਤ ਦੂਰ ਪਿਆ ਹੋਇਆ, ਹੁਣੇ ਤੋਂ ਆਪਣੀ ਜਿਹੜੀ ਤਿਆਰੀ ਹੈ ਮੇਰੇ ਕੋਲ ਕਰ ਲੈ ਜਨਵਰੀ ਦੀਆਂ। ਹਾਂਜੀ, ਇਮੀਡੀਏਟਲੀ ਆਪਣੀਆਂ ਸੀਟ ਕਨਫਰਮ ਕਰਾਓ ਜੀ, ਇਮੀਡੀਏਟਲੀ। ਥੈਂਕ ਯੂ ਸੋ ਮਚ, ਮਿਹਰਬਾਨੀ, ਪ੍ਰੋਗਰਾਮ ਨੂੰ ਅੱਗੇ ਵਧਾ ਪਾਵਾਂਗੇ ਅਗਲਾ ਪ੍ਰੋਗਰਾਮ ਬਰੂਹਾਂ ਤੇ। ਸੋ ਮੇਰੀ ਟੈਕਨੀਕਲ ਟੀਮ ਦਾ ਧੰਨਵਾਦ ਔਰ ਸਾਰੇ ਦਰਸ਼ਕਾਂ ਦਾ ਧੰਨਵਾਦ, ਤੁਸੀਂ ਸਾਡੇ ਨਾਲ ਜੁੜਦੇ ਹੋ, ਬਹੁਤ ਸਾਰੀ ਫੀਡਬੈਕ ਸਾਨੂੰ ਦਿੰਦੇ ਹੋ। ਕੱਲ੍ਹ ਨੂੰ ਰਿਪੀਟ ਟੈਲੀਕਾਸਟ 'ਚ ਮਿਲਾਂਗੇ, ਉਦੋਂ ਤੱਕ ਆਪਣੇ ਦੋਸਤ ਰਣਵੀਰ ਸੰਧੂ ਨੂੰ ਅੱਗੇ ਦੇ ਸ਼ੁਕਰੀਆ।